ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ, ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲਈ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਨਾਲ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ, ਉਹ ਹੈ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਬਣਨੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਕੀਤੀ ਜੀ। ਯੂਨੈਨਿਮਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਕੀ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ, ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ
ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ ਸ਼੍ਰੋਮਣੀ ਅਕਾਲੀ ਦਲ ਸੀ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਤੇ ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ ਤਾਂ 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ ਐਲਾਨ ਉਹ ਆਪਣੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ, ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ੍ਹ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2 ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ 'ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲਈ ਲਏ ਨਾ, ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਗਏ, ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ।
ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ ਤੇ ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ। ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ, ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੁਹਾਡੇ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ। ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ। ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਹਾਂ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਈਅੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਜੇ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਿਬ ਨਹੀਂ। ਅਸੀਂ ਕਹਿੰਦੇ ਵੀ ਪੰਜਾਬ ਨੂੰ, ਉਹਨਾਂ ਨੂੰ ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ, ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ, ਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ, ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ
ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ, ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਹੈ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿੰਦਾ ਜਿੱਦਾਂ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ? ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਤਾਂ ਥਰਡ ਪਲੱਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ। ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ? 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ? ਤੇ ਜਿਹੜੇ ਅੱਜ ਵਾਅਦੇ ਕਰਦੇ, ਇਸ ਕਰਕੇ ਗੱਲਾਂ ਗਲਤ ਨੇ ਲੋਕਲ। ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ। ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ। ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਉਹ ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ? ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਹੁੰਦਾ ਉਹਦੀ ਦੇ ਇਹ ਕਹਿਣਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ। ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ। ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ। ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ, ਪਰ ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਉਹਨਾਂ ਦੇ ਵੀ 2 ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ ਅੱਜ ਦੇ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ। ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ।
ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜੂਗਾ ਜੀ। ਇਹ ਤਾਂ ਲੋਕਾਂ ਤੇ ਹੈ। ਉਸ ਅਕਾਲ ਪੁਰਖ ਲੋਕਾਂ 'ਚ ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਕੁ ਸੱਚਾਈ? ਨਹੀਂ, ਮੇਰੀ ਗੱਲ ਸੁਣੋ। ਉਹਨੇ ਇੱਕ ਵਕਤ ਸੀਗਾ ਜਦੋਂ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ। ਉਦੋਂ ਮੈਂ ਵੀ ਨਹੀਂ ਛੱਡੀ ਸੀ ਅਜੇ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਤੇ ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਉਹ ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ। ਉਹਦੇ ਕੋਈ ਐਸੀ ਗੱਲ ਨਹੀਂ, 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨਾਲ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ,
ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਹੁਣ ਵੀ ਸਮਝੌਤੇ ਨਹੀਂ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ, ਹੋ ਰਿਹਾ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਮੰਨਣੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਕੀਤੀ ਜੀ। ਯੂਨੈਨਿਮਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਕੀ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ ਸੀ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ, ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ
ਕਿ ਸਾਰਾ ਕੁਝ ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਪਾਰਟੀ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਤੇ ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2-2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ, 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ, ਐਲਾਨ ਉਹ ਆਪਦੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ, ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2, ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ 'ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲਈ ਲਏ ਨਾ, ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ 'ਤੇ ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ 'ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ ਤੁਹਾਡੇ ਨਾਲ, ਇੱਕ
ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬਰਨਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ, ਬਰਨਪੁਰਾ ਸਾਹਿਬ ਚਲੇ ਗਏ ਜੀ, ਤੇ ਬਰਨਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬਰਨਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ? ਔਰ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੂੰ ਇਹ ਕਿਹਾ ਸੀ ਵੀ ਤੁਹਾਡੇ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ, ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ? ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਹਾਂ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਸਾਡੀ ਇਹ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ, ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ, ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਜੇ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਬ ਨਹੀਂ, ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ, ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ, ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ, ਤੇ ਉਹਨਾਂ ਨੇ ਉਹਨਾਂ ਨੇ ਕੀਤਾ, ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ, ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ, ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ, ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਹੈ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ 'ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ, ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ, ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ, ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ, ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਬਾਰੇ ਕਹਿਣਾ, ਜਿੱਦਾਂ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ,
ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਕਿਤੋਂ ਉਹ ਤਾਂ ਥਰਡ ਕਲਾਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ, ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ, ਤੇ ਜਿਹੜੇ ਅੱਜ ਵਾਅਦੇ ਕਰਦੇ ਆ। ਇਸ ਕਰਕੇ ਗੱਲਾਂ ਗਲਤ ਨੇ ਲੋਕਲ, ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਆ ਉਹਨਾਂ ਨੇ, ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ, ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਆਉਂਦਾ, ਉਹਨੀ ਦੇ ਇਹ ਕਹਿਣਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਆ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ, ਪਰ ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਉਹਨਾਂ ਦੇ ਵੀ 2 ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੇ ਹਾਲ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ, ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਹੁਣ ਉਹ ਕਹਿੰਦਾ ਮੈਂ ਤਾਂ MLA ਬਣ ਜੂਗਾ ਜੀ। ਇਹ ਤਾਂ ਲੋਕਾਂ ਤੇ ਹੈ, ਉਸ ਅਕਾਲ ਪੁਰਖ ਲੋਕਾਂ 'ਚ, ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ, ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ, ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਉਹ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ, ਉਦੋਂ ਮੈਂ ਵੀ ਨਹੀਂ ਛੱਡੀ ਸੀ ਅਜੇ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ।
ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਤੇ ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ ਉਹ। ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ। 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ। ਜੀ, ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨੂੰ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲਈ ਗਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਨਾਲ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੋਰਖਬਾਲ ਸਿੰਘ।
ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ ਹੋਰ ਹੈ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਬਣਨੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਸੀ ਜੀ। ਯੂਨੀਵਰਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਕੀ? ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ, ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ, ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨਹੀਂ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ, 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ
ਰਿਲੀਜ਼ ਕਰਾਉਣਾ ਜੀ ਸਾਡਾ, ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਤੇ ਕਰਨਗੇ? ਦੇਖੋ, ਐਲਾਨ ਉਹ ਆਪਦੀ ਫੇਰੀ ਤੇ ਕਿਸੇ ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ। ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2, ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ ਤੇ, ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ, ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ, ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ,
ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ ਕਾਰਨ? ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ। ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ। ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਜੇ ਬਿਲਕੁਲ ਤੁਸੀਂ ਜਿਵੇਂ ਕਿਹਾ ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਬ ਨਹੀਂ, ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ ਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ 'ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿਣਾ, ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ? ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਤਾਂ ਥਰਡ ਪਲੱਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ 'ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ। ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ? 10 ਸਾਲ ਰਾਜ ਸਾਡਾ ਰਿਹਾ ਹੈ, ਅਸੀਂ ਕਿਉਂ ਨਹੀਂ ਕਰ ਸਕੇ? ਤੇ ਜਿਹੜੇ ਅੱਜ ਵਾਅਦੇ ਕਰਦੇ, ਇਸ ਕਰਕੇ ਗੱਲਾਂ ਗਲਤ ਨੇ ਲੋਕਾਂ। ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ? ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਹੁੰਦਾ, ਉਹਦੀ ਇਹ ਕਹਿਣਾ ਕੁਝ ਨਹੀਂ।
ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ। ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ। ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਉਹਨਾਂ ਦੇ ਵੀ ਦੋ ਫਾੜ ਹੋ ਗਏ। ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੀ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ। ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਉਹ ਕਹਿੰਦਾ ਮੈਂ ਤਾਂ MLA ਬਣ ਜੂਗਾ ਜੀ। ਇਹ ਤਾਂ ਲੋਕਾਂ ਤੇ ਹੈ। ਉਸ ਅਕਾਲ ਪੁਰਖ ਲੋਕਾਂ 'ਚ, ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ, ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ, ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ। ਉਦੋਂ ਮੈਂ ਵੀ ਨਹੀਂ ਛੱਡੀ ਸੀ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਉਹ ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ, ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ TV ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ। 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨਾਲ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ,
ਜਿਹੜੇ ਕਰਪਸ਼ਨ ਤੋਂ ਦੂਰ ਰਹਿਣ ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜੁੜੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ ਹੋਰ, ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ, ਕੌਣ ਕਰ ਸਕਦਾ।
ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਕੀਤੀ ਜੀ। ਯੂਨੈਨਿਮਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋਰ ਕੀ? ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਜੀ ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ, 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ, ਐਲਾਨ ਉਹ ਆਪਣੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ, ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ੍ਹ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2, ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ
ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਗਏ, ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ ਤੇ, ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ, ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ, ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ? ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਹ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ
ਇਹ ਜੇ ਬਿਲਕੁਲ ਤੁਸੀਂ ਜਿਵੇਂ ਕਿਹਾ ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਬ ਨਹੀਂ। ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਨੂੰ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ ਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ। ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਹੈ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿਣਾ ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ? ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਤਾਂ ਥਰਡ ਕਲਾਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ। ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ? 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ? ਤੇ ਜਿਹੜੇ ਅੱਜ ਵਾਅਦੇ ਕਰਦੇ ਆ, ਇਸ ਕਰਕੇ ਗੱਲਾਂ ਗਲਤ ਨੇ ਲੋਕਾਂ। ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ। ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ? ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਹੁੰਦਾ, ਉਹਦੀ ਦੇ ਇਹ ਕਿਹੜਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ BJP ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਉਹਨਾਂ ਦੇ ਵੀ 2 ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੀ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਇਹ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ
ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਨੋ ਕਰ। ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜੂਗਾ ਜੀ। ਇਹ ਤਾਂ ਲੋਕਾਂ ਤੇ ਹੈ, ਉਸ ਅਕਾਲ ਪੁਰਖ ਲੋਕਾਂ 'ਚ ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਉਹ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ। ਉਦੋਂ ਮੈਂ ਵੀ ਨਹੀਂ ਛੱਡੀ ਸੀ ਅਜੇ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਤੇ ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਛ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਉਹ ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ। 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨਾਲ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ।
ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ, ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਤੇ ਵਿਰੋਧ ਹੋ ਰਿਹਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਹੁਣ ਵੀ ਸਮਝੌਤੇ ਨਹੀਂ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਪਰ ਹੈ। ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੋਰਖਬਾਲ ਸਿੰਘ। ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ, ਹੋ ਰਿਹਾ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਮੰਨਣੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਕੀਤੀ ਜੀ। ਯੂਨੈਨਿਮਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਕੀ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ ਸੀ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ।
ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ, ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਛ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਪਾਰਟੀ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ। ਤੇ ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ ਤੇ 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ ਐਲਾਨ ਉਹ ਆਪਣੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ, ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2 ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ-ਥਾਂ 'ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ 'ਤੇ ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ
ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਅਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ। ਅਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਹੈ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਅਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਅਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਅਤੇ ਉਹਨਾਂ ਦਾ ਇੱਕ ਮਿਊਨਸੀਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੁਹਾਡੇ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ। ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਤਾਂ ਪਹਿਲਾਂ ਚਲੇ ਜਾਂਦੇ ਆ। ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਅਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ੍ਹ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਹਾਂ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਜੇ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਿਬ ਨਹੀਂ। ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ, ਚਾਹੇ RSS ਕਹਿੰਦੀ ਹੈ, ਚਾਹੇ ਬੀਜੇਪੀ ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ, ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ, ਅਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ, ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ, ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ, ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ। ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ
ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿਣਾ ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ? ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਤਾਂ ਥਰਡ ਕਲਾਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ। ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ? 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ? ਤੇ ਜਿਹੜੇ ਅੱਜ ਵਾਅਦੇ ਕਰਦੇ ਇਸ ਕਰਕੇ ਗੱਲਾਂ ਗਲਤ ਨੇ ਲੋਕਾਂ, ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ। ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ। ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ? ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਹੁੰਦਾ, ਉਹਦੀ ਇਹ ਕਹਿਣਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਉਹਨਾਂ ਦੇ ਵੀ 2 ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸਥਿਤੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੀ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ। ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ,
ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜਾਊਗਾ ਜੀ। ਇਹ ਤਾਂ ਲੋਕਾਂ ਤੇ ਹੈ। ਉਸ ਅਕਾਲ ਪੁਰਖ ਲੋਕਾਂ 'ਚ ਅਕਾਲ ਪੁਰਖ ਵੀ ਲੋਕਾਂ 'ਚ ਹੀ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ। ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਕੁ ਸੱਚਾਈ? ਨਹੀਂ, ਮੇਰੀ ਗੱਲ ਸੁਣੋ। ਉਹਨੇ ਇੱਕ ਵਕਤ ਸੀਗਾ ਜਦੋਂ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ। ਉਦੋਂ ਮੈਂ ਵੀ ਨਹੀਂ ਛੱਡੀ ਸੀ ਅਜੇ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ ਉਹ। ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ। ਉਹਦੇ ਕੋਈ ਐਸੀ ਗੱਲ ਨਹੀਂ, 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨੂੰ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੈਂਦੇ।
ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਪਰ ਹੈ। ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ ਹੋਰ, ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਮੰਨਣੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਕੀਤੀ ਜੀ। ਯੂਨੀਵਰਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਗਿਆ? ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ, ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ ਸੀ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ, ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨਹੀਂ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ
ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਪਾਰਟੀ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਤੇ ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2-2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਹੈ ਜੀ। ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ ਤਾਂ 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ। ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ। ਸਾਡਾ ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ, ਐਲਾਨ ਉਹ ਆਪਦੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ। ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ੍ਹ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2, ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ-ਥਾਂ 'ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਗਏ, ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ 'ਤੇ ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ 'ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ, ਤੁਹਾਡੇ ਨਾਲ ਇੱਕ ਸਾਥੀ ਦੇ ਤੌਰ 'ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ,
ਤੇ ਬਰਨਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬਰਨਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ ਕਾਰਨ? ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ। ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਹ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਿਬ ਨਹੀਂ, ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ, ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ, ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ, ਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ, ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ, ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ, ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਹੈ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ 'ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ, ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ, ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ, ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਹ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ, ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿਣਾ, ਜਿੱਦਾਂ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ, ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਉਹਦਾ ਥਰਡ ਪਲੱਸ ਸਟੇਟ ਹੈ ਜੀ,
ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਉਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ, ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ, ਤੇ ਜਿਹੜੇ ਅੱਜ ਵਾਅਦੇ ਕਰਦੇ ਆ, ਇਸ ਕਰਕੇ ਗੱਲਾਂ ਗਲਤ ਨੇ ਲੋਕਲ। ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ, ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਆਉਂਦਾ, ਉਹਦੀ ਦੇ ਇਹ ਕਹਿਣਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ, ਪਰ ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਉਹਨਾਂ ਦੇ ਵੀ ਦੋ ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੇ ਹਾਲ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ, ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਹੁਣ ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜੂਗਾ ਜੀ। ਇਹ ਤਾਂ ਲੋਕਾਂ ਤੇ ਹੈ, ਉਸ ਅਕਾਲ ਪੁਰਖ ਲੋਕਾਂ 'ਚ, ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ, ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ, ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਉਹ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ, ਉਦੋਂ ਮੈਂ ਵੀ ਨਹੀਂ ਛੱਡੀ ਸੀ ਅਜੇ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਉਹ ਹਰਿਆ।
ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ ਉਹ। ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ। 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ। ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨਾਲ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਨਾਲ ਲੱਗੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਹੁਣ ਵੀ ਸਮਝੌਤੇ ਨਹੀਂ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ, ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ
ਪੰਜਾਬ ਤੱਕ ਹੀ ਸੀਮਿਤ ਹੀ ਨਹੀਂ ਹੈ, ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ। ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ ਹੋਰ ਹੈ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਬਣਨੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਸੀ ਜੀ। ਯੂਨੀਵਰਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਕੀ? ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ, ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ, ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ, ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਤੇ ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ, 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ,
ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜੇ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਤੇ ਕਰਨਗੇ? ਦੇਖੋ, ਐਲਾਨ ਉਹ ਆਪਦੀ ਫੇਰੀ ਤੇ ਕਿਸੇ ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ। ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇ ਬੰਦ ਹੋ ਗਏ ਕੇਸ 84 ਵਾਲੇ ਸਾਰੇ ਬਾਹਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2, ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਗਏ, ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ ਤੇ, ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ, ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ, ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ? ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ
ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਹਾਂ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਹ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਬਿਲਕੁਲ ਤੁਸੀਂ ਜਿਵੇਂ ਕਿਹਾ ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਬ ਨਹੀਂ, ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ ਤੇ ਉਹਨਾਂ ਨੇ ਕੀਤਾ, ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ 'ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ, ਮੈਂ ਵੀ ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿਣਾ, ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਜੀ ਹੁਣ ਤੱਕ, ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਤਾਂ ਥਰਡ ਪਲਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ 'ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ, ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ, 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ, ਤੇ ਜਿਹੜੇ ਅੱਜ ਵਾਅਦੇ ਕਰਦੇ ਆ। ਇਸ ਕਰਕੇ ਗੱਲਾਂ ਗਲਤ ਨੇ ਲੋਕਾਂ, ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਉਹ ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ, ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਹੁੰਦਾ, ਉਹਦੀ ਦੇ ਇਹ ਕਿਹੜਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ।
ਢੀਂਡਸਾ ਸਾਹਿਬ ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਉਹਨਾਂ ਦੇ ਵੀ ਦੋ ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੀ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਇਹ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜੂਗਾ ਜੀ। ਇਹ ਤਾਂ ਲੋਕਾਂ ਤੇ ਹੈ, ਉਸ ਅਕਾਲ ਪੁਰਖ ਲੋਕਾਂ 'ਚ, ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ, ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ, ਉਦੋਂ ਮੈਂ ਵੀ ਨਹੀਂ ਛੱਡੀ ਸੀ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਤੇ ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਛ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਉਹ ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ, ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ, 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨਾਲ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ,
ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲਈ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਹੁਣ ਵੀ ਸਮਝੌਤੇ ਨਹੀਂ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੋਰਖਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ। ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ, ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ। ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ, ਹੋਰ ਹੈ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਮੰਨਣੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਕੀਤੀ ਜੀ। ਯੂਨੈਨਿਮਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ
ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ ਗਏ। ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ, ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ, ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ, ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਤੇ ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2-2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ ਤਾਂ 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਆਪਦੀ ਫੇਰੀ ਤੇ ਕਿਸੇ ਤੇ ਨਹੀਂ ਕਰਦੇ ਹੁੰਦੇ ਜੀ? ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ, ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਲੱਗੇ ਵੀ ਜੋ ਕੁਛ ਤਾਜ਼ਾ ਕਿਸਾਨਾਂ ਹੋਰ ਕੋਈ ਚੀਜ਼ ਬਣਾਇਆ ਹੋ। ਮੈਂ 84 ਵਾਲੇ ਸਾਰੇ ਬਾਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2, ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ
ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ, ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਗਏ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ ਤੇ, ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ, ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ, ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੁਹਾਡੇ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ। ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਹਾਂ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਈਅੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਜੇ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਿਬ ਨਹੀਂ, ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ
ਚਾਹੇ ਬੀਜੇਪੀ ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਨੂੰ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ ਤੇ ਉਹਨਾਂ ਨੇ ਉਹ ਵੀ ਕਹਿ ਦੇਣਗੇ ਆ ਸਾਨੂੰ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ। ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਹੈ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਬਾਰੇ ਕਹਿਣਾ ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ, ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਤਾਂ ਥਰਡ ਪਲੱਸ ਸਟੇਟ ਹੈ ਜੀ, ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਹੈ ਇਹ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ, ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ, 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ, ਤੇ ਜਿਹੜੇ ਅੱਜ ਵਾਅਦੇ ਕਰਦੇ ਆ। ਇਸ ਕਰਕੇ ਗੱਲਾਂ ਗਲਤ ਨੇ ਲੋਕਾਂ, ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਉਹ ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ, ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਆਉਂਦਾ, ਉਹਦੀ ਇਹ ਕਹਿਣਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ BJP ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ, ਪਰ ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਉਹਨਾਂ ਦੇ ਵੀ 2 ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸਥਿਤੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੀ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ,
ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜਾਊਗਾ ਜੀ। ਇਹ ਤਾਂ ਲੋਕਾਂ ਤੇ ਹੈ, ਉਸ ਅਕਾਲ ਪੁਰਖ ਲੋਕਾਂ 'ਚ ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਉਹ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ, ਉਦੋਂ ਮੈਂ ਵੀ ਨਹੀਂ ਛੱਡੀ ਸੀ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਉਹ ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ, ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ, 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨੂੰ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ, ਜਾਂ ਬੀਜੇਪੀ ਹੈ ਜੀ।
ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲਾਂ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ ਹੋਰ ਹੈ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਬਣਨੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਕੀਤੀ ਜੀ। ਯੂਨੀਵਰਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋਰ ਕੀ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ
ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ, ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ। ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2-2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਹੈ ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ ਤਾਂ 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ ਐਲਾਨ ਉਹ ਆਪਦੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ, ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2 ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ 'ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਗਏ, ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ 'ਤੇ ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ 'ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ?
ਨਹੀਂ, ਉਹ ਤਾਂ ਕੁਦਰਤੀ, ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਹੁਣ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਅਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ। ਅਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ। ਜੀ ਜੀ, ਢੀਂਡਸਾ ਸਾਹਿਬ ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ, ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਅਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਅਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਅਤੇ ਉਹਨਾਂ ਦਾ ਇੱਕ ਮਿਊਨਸੀਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ ਕਾਰਨ? ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ। ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਿਬ ਨਹੀਂ। ਅਸੀਂ ਕਹਿੰਦੇ ਵੀ ਪੰਜਾਬ ਨੂੰ, ਉਹਨਾਂ ਨੂੰ ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ, ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ, ਅਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ, ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ, ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ, ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ। ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਹੈ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ 'ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, ਐਨਵਾਇਰਨਮੈਂਟ ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ।
ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ ਮੈਂ ਵੀ ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿਣਾ ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ? ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਤਾਂ ਥਰਡ ਕਲਾਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ। ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ? 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ? ਤੇ ਜਿਹੜੇ ਅੱਜ ਵਾਅਦੇ ਕਰਦੇ ਇਸ ਕਰਕੇ ਗੱਲਾਂ ਗਲਤ ਨੇ ਲੋਕਲ। ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ। ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ। ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਉਹ ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ? ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਆਉਂਦਾ ਉਹਦੀ ਦੇ ਇਹ ਕਿਹੜਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ। ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ। ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ। ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ, ਪਰ ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਉਹਨਾਂ ਦੇ ਵੀ 2 ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ ਅੱਜ ਦੇ ਹਾਲ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ। ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਉਹ ਕਹਿੰਦਾ ਮੈਂ ਤਾਂ MLA ਬਣ ਜੂਗਾ ਜੀ।
ਇਹ ਤਾਂ ਲੋਕਾਂ ਤੇ ਹੈ। ਉਸ ਅਕਾਲ ਪੁਰਖ ਲੋਕਾਂ 'ਚ ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਕਰ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਕੁ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਉਹ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ। ਉਦੋਂ ਮੈਂ ਵੀ ਨਹੀਂ ਛੱਡੀ ਸੀ ਅਜੇ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗਾ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਉਹ ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ। 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨਾਲ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲਈ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੈਂਦੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ।
ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ। ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਪਰ ਰਹੀ ਹੈ। ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੋਰਖਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਹੀ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ, ਹੋ ਰਿਹਾ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਬਣਨੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਸੀ ਜੀ। ਯੂਨੀਵਰਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, RSS ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਹੈ ਜਾਂ ਜਿਹੜੀ RSS ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋਰ ਕੀ? ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ, ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨਹੀਂ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਤੇ ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ
ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ ਤਾਂ 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੂੰ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ। ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ ਐਲਾਨ ਉਹ ਆਪਣੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ। ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2 ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ 'ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ, ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਕੈਂਡੀਡੇਟ, ਇਹ ਤਾਂ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ 'ਤੇ ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ 'ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ, ਤੁਹਾਡੇ ਨਾਲ ਇੱਕ ਸਾਥੀ ਦੇ ਤੌਰ 'ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ,
ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਜੀ। ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ BJP ਦੀ ਕਰਾਂਗੇ। ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬਨਪੁਰਾ ਸਾਹਿਬ ਨੇ ਜੀ? ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ। ਉਹਨਾਂ ਨੂੰ ਦੱਸਿਆ? ਔਰ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੂੰ ਇਹ ਕਿਹਾ ਸੀ ਵੀ ਤੁਹਾਡੇ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ। ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ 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 ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ ਕਾਰਨ? ਅਲਾਈਅੰਸ ਹੀ ਹੈ? ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ? ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਹਾਂ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਜੇ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਬ ਨਹੀਂ। ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਨੂੰ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ ਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ, ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ, ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ 'ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ, ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ, ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ, ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ, ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਬਾਰੇ ਕਹਿਣਾ ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ? ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਕਿਤੋਂ, ਉਹ ਤਾਂ ਥਰਡ ਪਲੱਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ 'ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ, ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ? 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ? ਤੇ ਜਿਹੜੇ ਅੱਜ ਵਾਅਦੇ ਕਰਦੇ ਆ,
ਇਸ ਕਰਕੇ ਗੱਲਾਂ ਗਲਤ ਨੇ ਲੋਕਲ, ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਨਾਲ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ, ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ, ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਆਉਂਦਾ, ਉਹਦੀ ਇਹ ਕਹਿਣਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ, ਪਰ ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਉਹਨਾਂ ਦੇ ਵੀ ਦੋ ਫਾੜ ਹੋ ਗਏ, ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸਥਿਤੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੇ ਹਾਲ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਇਹ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ, ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਲੋਕ। ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ, ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਕਰੋ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਹੁਣ ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜਾਊਗਾ ਜੀ। ਇਹ ਤਾਂ ਲੋਕਾਂ ਤੇ ਹੈ, ਉਸ ਅਕਾਲ ਪੁਰਖ ਲੋਕਾਂ 'ਚ, ਅਕਾਲ ਪੁਰਖ ਵੀ ਲੋਕਾਂ 'ਚ ਹੀ ਬਚਦਾ। ਡੈਮੋਕ੍ਰੈਟਿਕ ਸਿਸਟਮ ਤੇ ਅੱਜ ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ, ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਕੁ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਉਹ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ, ਉਦੋਂ ਮੈਂ ਵੀ ਨਹੀਂ ਛੱਡੀ ਸੀ ਜੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਛ। ਹੁਣ ਉਹ ਤਾਂ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਉਹ ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ, ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ, ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ।
1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ। ਜੀ ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨਾਲ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਇੰਸ ਬਾਰੇ ਕੀ ਸੋਚਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋਜ਼ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਸਰਕਾਰ ਬਣਾਉਣ ਦੇ ਦਾਅਵੇ ਉਹਨੇ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ।
ਢੀਂਡਸਾ ਸਾਹਿਬ ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ ਤਿਵੇਂ ਤਿਵੇਂ ਨਵੇਂ ਸਮੀਕਰਨ ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ ਹੋ ਰਿਹਾ, ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ ਉਹ ਹੈ ਕਿ ਪੰਥ ਔਰ ਪੰਜਾਬ ਜੀ ਇੱਥੇ ਕਿਤੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਸੀ ਜੀ। ਯੂਨੈਨਿਮਸਲੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋਰ ਕੀ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ, ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ ਜੀ। ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ ਸ਼੍ਰੋਮਣੀ ਅਕਾਲੀ ਦਲ ਸੀ ਜਿਹੜਾ ਜੀ, ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ ਜੀ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਪਾਰਟੀ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ। ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਜੀ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ, 3-4 ਤਾਂ ਮਸਲੇ ਐਸੇ ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਨੇ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ, ਐਲਾਨ ਉਹ ਆਪਦੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ।
ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ। ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2 ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਜਿੰਨਾ ਚਿਰ ਵਾਪਸ ਨਹੀਂ ਹੋਏ, ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ 'ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲਈ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਇਹ ਤਾਂ ਖੈਰ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ ਤੇ, ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ, ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ ਜੀ। ਜੀ ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ, ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ, ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ, ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੁਹਾਡੇ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ? ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਹਾਂ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ।
ਹੁਣ ਅਗਰ ਤੁਹਾਡੇ ਅਲਾਇੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ ਉਹ ਦੁਬਾਰਾ ਅਸੀਂ ਇਹ ਕਰਾਈਏ ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਬਿਲਕੁਲ ਤੁਸੀਂ ਜਿਵੇਂ ਕਿਹਾ ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਬ ਨਹੀਂ। ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ ਤੇ ਉਹਨਾਂ ਨੇ ਕੀਤਾ। ਇਹ ਉਹ ਵੀ ਕਹਿ ਦੇਣਗੇ, RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ? ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ ਜਿਹੜਾ ਪਹਿਲਾਂ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ। ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਹੈ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ 'ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿੰਦਾ ਜਿੱਦਾਂ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਰੁਪਈਆ ਪਾਊਂਗਾ ਹਰ ਮਹੀਨੇ, ਤੇ ਉਹਨੇ ਦਿੱਲੀ 'ਚ ਕਿਉਂ ਨਹੀਂ ਪਾਇਆ ਹੁਣ ਤੱਕ, ਇੰਨੇ ਸਾਲ ਹੋ ਗਏ ਜੀ। ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹ ਕਿਤੋਂ ਉਹ ਤਾਂ ਥਰਡ ਪਲੱਸ ਸਟੇਟ ਹੈ ਜੀ। ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਕਰਜ਼ਾ ਇਹ ਤੇ ਤਾਂ ਜੀ। ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਕਿੱਥੋਂ ਆਉਣਗੇ। ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਊਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ ਆਊਗਾ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ, ਆਪਾਂ ਜਿੰਨੇ ਕਹਿ ਸਕਦੇ ਹੁਣ ਵੱਧ ਤੋਂ ਵੱਧ ਇੱਕ ਦੂਜੇ ਦੇ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ, 10 ਸਾਲ ਰਾਜ ਸਾਡਾ ਰਿਹਾ, ਅਸੀਂ ਕਿਉਂ ਨਹੀਂ ਕਰ ਸਕੇ, ਤੇ ਜਿਹੜੇ ਅੱਜ ਵਾਅਦੇ ਕਰਦੇ। ਇਸ ਕਰਕੇ ਗੱਲਾਂ ਗਲਤ ਨੇ ਲੋਕਲ, ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ ਵੀ ਇਹ ਸਾਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ ਆਉਂਦਾ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਕਿਸਾਨ ਕਿਸੇ ਨਾਲ ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਹੈ ਉਹਨਾਂ ਨੇ, ਇਕੱਲੇ ਲੜਨਗੇ ਕਿ ਕਿਸੇ ਨਾਲ ਮਿਲ ਕੇ ਲੜਨਗੇ, ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਆਉਂਦਾ, ਉਹਦੀ ਦੇ ਇਹ ਕਿਹੜਾ ਕੁਝ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਹਾਂ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ BJP ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ, ਪਰ ਉਹਨਾਂ ਨੇ ਨਹੀਂ ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ।
ਪਰ ਉਹਨਾਂ ਦੇ ਵੀ ਦੋ ਫਾੜ ਹੋ ਗਏ। ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ ਅੱਜ ਦੇ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਮਨ ਬਣਾਓ, ਓਨੈਸਟ ਰਹੋ। ਕਰ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹੀ ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ, ਔਰ ਬਚ ਕੇ ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਨੂੰ ਵੋਟ ਪਾਓ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ? ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਰਹੀ ਹੈ, ਇਹ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ ਜੀ। ਉਹਦੇ ਉੱਪਰ ਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦਲ ਹੈ ਉਹਦੇ ਪ੍ਰਧਾਨ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜਦਾ ਹੈ, ਤੁਹਾਨੂੰ ਪਤਾ ਵੀ ਕਿ ਜੇ ਘਰੋਂ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਹੁਣ ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜੂਗਾ ਜੀ। ਇਹ ਤਾਂ ਲੋਕਾਂ ਤੇ ਹੈ। ਉਸ ਅਕਾਲ ਪੁਰਖ ਲੋਕਾਂ 'ਚ, ਅਕਾਲ ਪੁਰਖ ਵੀ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਜੀ, ਪਰਮਾਤਮਾ ਦਾ ਇੱਕ ਨੰਬਰ, ਦੂਜਾ ਲੋਕਾਂ ਕਿ ਉਹ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਇਹ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਦੇ ਨਾਲੋਂ ਨਾਤਾ ਤੋੜਨਾ ਨਹੀਂ ਚਾਹੁੰਦੇ ਸੀ। ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਉਹ ਇਲੈਕਸ਼ਨ ਲੜਿਆ ਪਾਰਲੀਮੈਂਟ ਦੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾ ਲੜ। ਉਦੋਂ ਮੈਂ ਵੀ ਨਹੀਂ ਛੱਡੀ ਸੀ ਅਜੇ ਜੀ। ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ ਜਿੱਤ ਸਕਦਾ, ਹਾਲਾਤ ਇਸ ਤਰ੍ਹਾਂ ਦੇ ਨੇ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗਾ ਮੇਰੇ ਤੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਤੇਰੀ ਇਲੈਕਸ਼ਨ 'ਚ ਆ ਨਹੀਂ ਸਕਦਾ। ਮੈਂ ਉਹਦੀ ਇਲੈਕਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ ਜੀ, ਉਹ ਹਰਿਆ। ਹੁਣ ਤੁਹਾਡੇ ਸਾਥ ਦੇਣਗੇ ਪੂਰਾ ਇਸ ਅਲਾਈਅੰਸ ਦੇ ਵਿੱਚ? ਉਹ ਤਾਂ ਪੂਰਾ ਸਾਥ ਜੀ, ਉਹਦਾ ਸਭ ਕੁਝ। ਹੁਣ ਉਹ 6 ਮੈਂਬਰੀ ਕਮੇਟੀ ਦਾ ਮੈਂਬਰ ਵੀ ਆ। ਹਾਲੇ ਤੱਕ ਵੀ ਮੀਡੀਆ ਦੇ ਸਾਹਮਣੇ ਨਹੀਂ ਆ ਰਹੇ ਹੋ ਪਰਮਿੰਦਰ ਸਿੰਘ ਢੀਂਡਸਾ, ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਲਗਾਤਾਰ ਤੁਹਾਡੇ ਬਿਆਨ ਆ ਰਹੇ ਆ, ਤੁਸੀਂ ਮੀਡੀਆ ਦੇ ਮੁਤਾਫਿਕ ਹੋ ਰਹੇ ਹੋ। ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀਆਂ ਦਿੱਤੇ ਨਹੀਂ ਜੀ। ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ। 1% ਵੀ ਕੋਈ ਚਾਂਸ ਨਹੀਂ ਕਿ ਅਸੀਂ ਪਿਓ ਪੁੱਤਰ ਦਾ ਕੋਈ ਡਿਫਰੈਂਸ ਹੋਵੇ ਜੀ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨੂੰ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਈਅੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ
ਅਕਾਲ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਆ। ਇਸੇ ਤਰ੍ਹਾਂ ਜੁੜੇ ਰਹੋ ਇੰਡੋਸ ਟੀਵੀ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ, ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ। ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲਈ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਨਾਲ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ। ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿਉਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਇਹ ਤਾਂ ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਤਾਂ ਹਰੇਕ ਹੀ ਬਣਾਉਣ ਨੂੰ ਫਿਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਤਿਵੇਂ ਸਿਆਸੀ ਹਲਚਲ ਲਗਾਤਾਰ ਪੰਜਾਬ ਦੇ ਵਿੱਚ ਗਰਮ ਹੋ ਰਹੀ ਹੈ ਤੇ ਇਹ ਹਲਚਲ ਪੰਜਾਬ ਤੱਕ ਹੀ ਸੀਮਿਤ ਨਹੀਂ ਹੈ। ਪੰਜਾਬ ਤੋਂ ਅੱਗੇ ਦਿੱਲੀ ਤੱਕ ਵੀ ਇਹ ਸਿਆਸਤ ਹੈ ਜਿਹੜੀ ਭਖਦੀ ਜਾ ਰਹੀ ਹੈ ਤੇ ਇਸ ਸਿਆਸਤ ਦੇ ਵਿੱਚ ਲਗਾਤਾਰ ਹੋ ਰਹੇ ਫੇਰ ਬਦਲਾਂ ਦੇ ਉੱਪਰ ਸਾਡੇ ਨਾਲ ਚਰਚਾ ਕਰਨ ਲਈ ਅੱਜ ਮੌਜੂਦ ਨੇ ਸੁਖਦੇਵ ਸਿੰਘ ਜੀ ਢੀਂਡਸਾ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਬੋਲੋ ਨੇਤਾ ਜੀ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਟੀਵੀ ਦਾ ਵੀ ਬਹੁਤ ਮਿਹਰਬਾਨੀ। ਢੀਂਡਸਾ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਜਾਂ ਇਲੈਕਸ਼ਨ ਨੇੜੇ ਆ ਰਿਹਾ, ਤਿਵੇਂ ਨਵੇਂ ਸਮੀਕਰਨ, ਨਵੇਂ ਗੱਠਜੋੜ ਬਣ ਰਹੇ ਹੈ। ਤੁਹਾਡਾ ਵੀ ਜਿਹੜਾ ਇੱਕ ਸਮਝੌਤਾ ਬੀਜੇਪੀ ਨਾਲ ਹੋਇਆ, ਇਹਦੇ ਬਾਬਤ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਐਤਕੀ ਦੇ ਇਲੈਕਸ਼ਨਾਂ ਤੇ ਪੁਰਾਣੀਆਂ ਇਲੈਕਸ਼ਨਾਂ 'ਚ ਬੜਾ ਫਰਕ ਹੈ ਜੀ। ਇੱਕ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ, ਪਾਰਟੀਆਂ ਬਦਲ ਰਹੇ ਨੇ, ਲੋਕ ਇੱਧਰ ਉੱਧਰ ਜਾ ਰਹੇ ਨੇ, ਹੋ ਰਿਹਾ। ਲੇਕਿਨ ਸਾਡਾ ਇੱਕੋ ਮਿਸ਼ਨ ਸੀ ਜਿਹੜੇ ਲਈ ਚੱਲਿਆ, ਉਹ ਹੈ ਕਿ ਪੰਥ ਔਰ ਪੰਜਾਬ ਜੀ, ਇੱਥੇ ਕਿਵੇਂ ਭਲਾ ਹੋ ਸਕਦਾ, ਇਹਦਾ ਕਿਵੇਂ ਇਹਦੀਆਂ ਮੰਗਾਂ ਬਣਨੀਆਂ ਜਾ ਸਕਦੀਆਂ, ਕੌਣ ਕਰ ਸਕਦਾ, ਉਹ ਸਾਰਾ ਕੁਝ ਵਿਚਾਰ ਕਰਨ ਤੋਂ ਸਾਡੀ ਪਾਰਟੀ ਦਾ ਫੈਸਲਾ ਸੀ ਜੀ। ਯੂਨੀਵਰਸਿਟੀ ਫੈਸਲਾ ਸੀ ਕਿ ਅਧਿਕਾਰ ਮੈਨੂੰ ਦਿੱਤੇ ਉਹਨਾਂ ਨੇ ਵੀ ਕੋਸ਼ਿਸ਼ ਕਰੋ ਜੇ ਬੀਜੇਪੀ ਨਾਲ ਸਮਝੌਤਾ ਸਾਡਾ ਹੋ ਜਾਏ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤਾਂ ਉੱਥੇ ਖਾਸ ਕਰਕੇ ਜਿਹੜੀਆਂ ਧਾਰਮਿਕ ਧਿਰਾਂ ਜਾਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਬੀਜੇਪੀ ਹੈ ਜਾਂ ਜਿਹੜੀ ਆਰਐਸਐਸ ਹੈ, ਉਹ ਪੰਥ ਵਿਰੋਧੀ ਹੈ, ਸਿੱਖ ਵਿਰੋਧੀ ਹੈ।
ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਸੀ ਪਿਛਲੇ, ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋਰ ਕੀ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਤਾਂ ਜੀ, ਜਾਂ ਕਾਂਗਰਸ ਹੈ ਜੀ, ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਨੰਬਰ 2, ਸਾਡੀਆਂ ਕੁਝ ਮੰਗਾਂ ਨੇ, ਅਸੀਂ ਮੰਗਾਂ ਰੱਖੀਆਂ ਨੇ। ਕੁਝ ਪੰਥਕ ਮੰਗਾਂ ਨੇ ਜੀ, ਧਾਰਮਿਕ ਮੰਗਾਂ ਨੇ, ਕੁਝ ਪੰਜਾਬ ਦੀਆਂ ਮੰਗਾਂ, ਔਰ ਉਹਨਾਂ ਦਾ ਬਹੁਤ ਪੋਜ਼ਿਟਿਵ ਉਹਨਾਂ ਦਾ ਰਿਸਪੌਂਸ ਹੈ ਬੀਜੇਪੀ ਦਾ। ਜੀ, ਅਦਰਵਾਈਜ਼ ਵੀ ਅਸੀਂ ਬੜਾ ਪੁਰਾਣੇ ਲੰਬੇ ਸਮੇਂ ਤੋਂ ਅਕਾਲੀ ਦਲ 'ਚ, ਸ਼੍ਰੋਮਣੀ ਅਕਾਲੀ ਦਲ 'ਚ ਜਿਹੜਾ ਹੁਣ ਤਾਂ ਬਾਦਲ ਅਕਾਲੀ ਦਲ ਬਣ ਗਿਆ ਉਹ, ਤੇ ਉਹਨੇ 20 ਸਾਲ ਤੋਂ ਅਸੀਂ ਇਕੱਠੇ ਕੰਮ ਕੀਤਾ ਜੀ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ, ਔਰ ਪੰਜਾਬ ਨੂੰ ਕੋਈ ਭਾਈਚਾਰਕ ਏਕਤਾ ਟੁੱਟਣ ਦੇ ਹਾਲਾਤ ਨਹੀਂ ਬਣਦੇ। ਇਸ ਕਰਕੇ ਮੈਂ ਸਮਝਦਾ ਕਿ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਹੋਇਆ ਕਿ ਸਭ ਤੋਂ ਨੇੜੇ, ਸਭ ਤੋਂ ਜੇ ਕੋਈ ਕੁਝ ਦੇ ਸਕਦਾ ਪੰਥ ਨੂੰ ਜਾਂ ਪੰਜਾਬ ਨੂੰ, ਉਹ ਬੀਜੇਪੀ ਹੈ। ਪੰਜਾਬ ਦੇ ਲੋਕ ਇਸ ਗੱਠਜੋੜ ਨੂੰ ਐਕਸੈਪਟ ਕਰਨਗੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆ, ਉਹ ਵੀ ਆਪਣੀ ਨਵੀਂ ਪਾਰਟੀ ਨਾਲ ਇਸੇ ਅਲਾਈਅੰਸ ਦੇ ਵਿੱਚ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਰਹੀ ਹੈ ਪਿਛਲੇ 4.5 ਸਾਲ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਲੋਕ ਉਹਨਾਂ ਨੂੰ ਐਕਸੈਪਟ ਕਰਨਗੇ? ਦੇਖੋ, ਇਹ ਤਾਂ ਹੁਣ ਪਤਾ ਵਕਤ ਹੀ ਦੱਸੇਗਾ। ਅਸੀਂ ਤਾਂ ਇਕੱਠਾ ਹੋਣ ਦਾ ਮਤਲਬ ਇਹ ਹੈ ਕਿ ਸਾਰਾ ਕੁਝ, ਕਈ ਗੱਲਾਂ ਕੈਪਟਨ ਸਾਹਿਬ ਦੇ ਵੱਖਰੇ ਸੋਚ ਹੋ ਸਕਦੀ ਹੈ, ਸਾਡੀ ਵੱਖਰੀ ਹੋ ਸਕਦੀ ਹੈ, ਬੀਜੇਪੀ ਦੀ ਵੱਖਰੀ ਸੋਚ ਸਕਦੀ ਹੈ। ਜਦੋਂ ਸਮਝੌਤਾ ਹੁੰਦਾ ਹੈ ਤੇ ਉਦੋਂ ਇਹ ਵੀ ਤਿੰਨੇ ਪਾਰਟੀਆਂ ਬੈਠ ਕੇ ਮੈਨੀਫੈਸਟੋ ਵੀ ਬਣਾਉਣਗੀਆਂ, ਤਿੰਨੇ ਪਾਰਟੀਆਂ ਫੈਸਲਾ ਵੀ ਕਰਨਗੀਆਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਸਕਦੀ ਹੈ। ਇਸ ਕਰਕੇ ਸਾਡਾ ਫੈਸਲਾ ਇਹ ਹੈ ਕਿ 2 ਮੈਂਬਰ ਦੇ ਕੇ 3 ਮੈਂਬਰਾਂ ਦੀ ਕਮੇਟੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਹੈ, ਔਰ ਉਹ ਕਮੇਟੀ ਹੀ ਫੈਸਲਾ ਕਰੇਗੀ ਕਿ ਕਿੱਥੋਂ ਕਿਹੜਾ ਵਿਨਿੰਗ ਕੈਂਡੀਡੇਟ ਹੈ। ਕ੍ਰਾਈਟੇਰੀਆ ਵਿਨਿੰਗ ਦਾ ਰੱਖਿਆ, ਇਹ ਨਹੀਂ ਰੱਖਿਆ ਕਿ ਸੀਟਾਂ ਵੰਡਤੀਆਂ, ਤੂੰ ਇੰਨੀਆਂ 10 ਲੈ ਲੈ, ਤੂੰ 50 ਲੈ ਲੈ, ਤੂੰ 15 ਲੈ ਲੈ, ਇਹ ਨਹੀਂ ਹੋਇਆ। ਤੇ ਔਰ ਉਹ 6 ਮੈਂਬਰੀ ਕਮੇਟੀ ਹੀ ਜਿਹੜਾ ਸਾਂਝਾ ਹੈਗਾ ਮੈਨੀਫੈਸਟੋ ਉਹ ਬਣਾਏਗੀ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ, ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ ਜੀ, ਲੇਕਿਨ 2-3 ਮਸਲੇ, 3-4 ਤਾਂ ਮਸਲੇ ਸੇ, ਜਿਵੇਂ ਕੈਦੀਆਂ ਨੇ 30 ਸਾਲ ਹੋ ਗਏ ਬੈਠੇ ਵਿਚਾਰਿਆਂ ਨੂੰ ਜੀ, ਕੈਦੀ ਛੱਡਣੇ, ਜਿੰਨੇ ਸੇ ਕੈਦੀ ਨੇ ਜਿਹੜੀ ਸਜ਼ਾਵਾਂ ਭੁਗਤੀ ਵੀ ਬੈਠੇ ਨੇ, ਹੋਰ ਵੀ ਹੈ, ਔਰ ਚਾਹੇ ਭਾਵੇਂ ਸਜ਼ਾਵਾਂ ਪੂਰੀਆਂ ਨਹੀਂ ਵੀ ਹੋਈਆਂ, ਜੇ ਹੋਈ ਕੋਈ ਹੋ ਐਸੇ ਵੀ ਕੇਸ ਹੋ ਸਕਦਾ, ਤੇ ਉਹਨਾਂ ਦਾ ਰਿਲੀਜ਼ ਕਰਾਉਣਾ ਜੀ ਸਾਡਾ। ਜਿਵੇਂ ਇਹ ਮੈਂ ਜਿਹੜੀਆਂ ਹਾਲੇ ਛੋਟੀਆਂ ਗੱਲਾਂ ਕਹਿ ਰਿਹਾ, ਪਰ ਇਹ ਛੋਟੀਆਂ ਮਤਲਬ ਇਹ ਹੈ ਕਿ ਸ਼ਾਇਦ ਉਹਨਾਂ ਲਈ ਸੌਖਾ ਹੋ ਜਾਏ। ਸਿਆਸੀ ਹਲਕਿਆਂ 'ਚ ਖਬਰ ਇਹ ਵੀ ਹੈ ਕਿ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ ਦੇ ਉੱਪਰ ਵੱਡੇ ਐਲਾਨ ਕਰ ਸਕਦੇ ਆ। ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ ਹੈ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਸਕਦੇ ਹੈ, ਕਰਜ਼ਾ ਮਾਫ ਕੀਤਾ ਜਾ ਸਕਦਾ ਹੈ। ਜਿਵੇਂ ਤੁਸੀਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ, ਉਹਨਾਂ ਦੀ ਰਿਹਾਈ ਹੋ ਸਕਦੀ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਸਾਰੇ ਵਿਸ਼ਿਆਂ 'ਤੇ ਕੋਈ ਇੱਦਾਂ ਦਾ ਐਲਾਨ ਹੈ ਜਿਹੜਾ ਨਰਿੰਦਰ ਮੋਦੀ ਆਪਣੀ ਪੰਜਾਬ ਫੇਰੀ 'ਤੇ ਕਰਨਗੇ? ਦੇਖੋ, ਐਲਾਨ ਉਹ ਆਪਦੀ ਫੇਰੀ 'ਤੇ ਕਿਸੇ 'ਤੇ ਵੀ ਨਹੀਂ ਕਰਦੇ ਹੁੰਦੇ ਜੀ। ਉਹਨਾਂ ਕਿਹਾ ਤੁਸੀਂ ਆਪਣਾ ਮੈਨੀਫੈਸਟੋ ਬਣਾਓ ਜੀ, ਔਰ ਉਹਨਾਂ ਦਾ ਇੱਕ ਵੀ ਠੀਕ ਹੈ, ਮੋਦੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਹੈ, ਪਹਿਲਾਂ ਵੀ ਸਾਡੀ ਗੱਲ ਹੋਈ ਹੈ ਜੀ। ਉਹ ਕਹਿਣ ਲੱਗੇ ਵੀ ਜੋ ਕੁਛ ਮੈਂ ਕੀਤਾ ਸਿੱਖਾਂ ਲਈ ਕੀਤਾ ਜਾਂ ਕਿਸਾਨਾਂ ਲਈ ਕੀਤਾ, ਹੋਰ ਕੋਈ ਚੀਜ਼ ਪੂਰਾ ਪ੍ਰਾਈਮ ਮਿਨਿਸਟਰ ਦੱਸ ਦਿਓ ਕਿ ਬਣਾਇਆ ਹੋਵੇ। ਮੈਂ ਉਹ ਲੋਕ ਕੇਸ ਬੰਦ ਹੋ ਗਏ, ਕੇਸ 84 ਵਾਲੇ ਸਾਰੇ ਬਾਹਰ ਖੋਲ੍ਹ ਕੇ ਦੁਬਾਰੇ ਜੇਲ੍ਹਾਂ 'ਚ ਡੱਕੇ ਨੇ, ਕੁਛ 30 ਬੰਦੇ ਹੋਰ ਕੱਢੇ ਨੇ ਜੀ ਜਿਹੜੇ ਉਹਦੇ 'ਚ ਆਉਣਗੇ ਜੀ। ਨੰਬਰ 2, ਕਾਲੀ ਸੂਚੀ ਖਤਮ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜੀ, ਔਰ ਹੋਰ ਵੀ ਇਸ ਤਰ੍ਹਾਂ ਕਈਆਂ ਕੀਤੀਆਂ। ਬਾਕੀ ਤੁਸੀਂ ਹੁਣ ਜਿਹੜੀ ਦੱਸੋਗੇ ਅਸੀਂ ਉਹ ਪੂਰੀਆਂ ਕਰਨ ਦਾ ਯਤਨ ਕਰਾਂਗੇ। ਸੋ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਾਨੂੰਨ ਐਲਾਨ ਕੀਤਾ ਗਿਆ ਬਣਾਉਣ ਦਾ, ਉਸ ਤੋਂ ਬਾਅਦ ਵਾਪਸ ਲਏ ਗਏ ਹੈ, ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘ੍ਰਿਣਾ ਇੱਕ ਬਣ ਗਈ ਸੀ, ਲਗਾਤਾਰ ਥਾਂ-ਥਾਂ 'ਤੇ ਵਿਰੋਧ ਹੋ ਰਿਹਾ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ।
ਜਿੰਨਾ ਚਿਰ ਵਾਪਸ ਨਹੀਂ ਹੋਏ ਮੈਂ ਆਪਦਾ ਅਵਾਰਡ ਵੀ ਵਾਪਸ ਕੀਤਾ ਪਦਮ ਭੂਸ਼ਣ ਦਾ ਜੀ। ਮੈਂ ਪਹਿਲੇ ਦਿਨ ਤੋਂ ਚਿੱਠੀ ਵੀ ਸਭ ਤੋਂ ਪਹਿਲਾਂ ਮੈਂ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਜੀ, ਔਰ ਅਖੀਰਲੇ ਦਮ ਤੱਕ ਸਾਡੀ ਪਾਰਟੀ ਨੇ ਡਟ ਕੇ ਉਹਨਾਂ ਦੀ ਮਦਦ ਕੀਤੀ ਹੈ। ਬੀਜੇਪੀ ਨਾਲ ਰਲਣ ਕਰਕੇ, ਕਿਉਂਕਿ ਸਮਝੌਤਾ ਬੀਜੇਪੀ ਨਾਲ ਹੁੰਦਾ ਤਾਂ ਸਾਂਝੇ ਰੂਪ ਚ ਇਲੈਕਸ਼ਨ ਲੜਿਆ ਜਾਊ। ਬੀਜੇਪੀ ਨੇ ਵੀ ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਲੜ ਲੱਗੇ ਨੇ। ਇਲੈਕਸ਼ਨ ਬਾਰੇ ਕੀ ਕਹਿਣਾ ਕਿਸਾਨਾਂ ਦੇ? ਰਾਜੇਵਾਲ ਸਾਹਿਬ ਮੁੱਖ ਮੰਤਰੀ ਦੇ ਇਹ ਤਾਂ ਹਰੇਕ ਨੂੰ ਹੱਕ ਹੈ, ਇਹ ਤਾਂ ਹਰੇਕ ਨੂੰ ਹੱਕ ਹੈ, ਪਾਰਟੀ ਬਣਾਓ, ਕਿਸੇ ਨਾਲ ਸਮਝੌਤਾ ਕਰੋ, ਇਹ ਤਾਂ ਡੈਮੋਕ੍ਰੇਟਿਕ ਹੱਕ ਹੈ ਕਿਸੇ ਦਾ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ। ਕਿਸਾਨਾਂ ਦੀ ਪਾਰਟੀ ਨੂੰ ਦੇਖਦੇ ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਪਾਰਟੀ ਬਾਰੇ ਕਮੈਂਟ ਕਰਨਾ ਮੁਨਾਸਿਬ ਨਹੀਂ ਸਮਝਦਾ ਜੀ। ਕੈਪਟਨ ਅਮਰਿੰਦਰ ਸਿੰਘ ਬਾਰੇ ਖਾਸ ਤੌਰ ਤੇ ਜਿਹੜੇ ਤੁਹਾਡੇ ਜਦੋਂ ਅਕਾਲੀ ਦਲ 'ਚ ਸੀ ਤੁਸੀਂ ਇੱਕ ਵਿਰੋਧੀ ਪਾਰਟੀ ਦੇ ਤੌਰ ਤੇ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹ ਪੈਚਅਪ ਹੈ ਜਿਹੜਾ ਉਹ ਹੋ ਜਾਏਗਾ ਕੈਪਟਨ ਸਾਹਿਬ ਨਾਲ, ਜਾਂ ਕੈਪਟਨ ਸਾਹਿਬ ਨਾਲ ਤਾਲਮੇਲ ਉਸ ਤਰ੍ਹਾਂ ਬਿਠਾ ਪਾਓਗੇ? ਨਹੀਂ, ਉਹ ਤਾਂ ਕੁਦਰਤੀ। ਅਸੀਂ ਤਾਂ ਜਿਹੜੇ ਮੁੱਦੇ ਸਾਡੇ ਇਤਰਾਜ਼ਯੋਗ ਨੇ ਉਹ ਮੁੱਦੇ ਅਸੀਂ ਮੈਨੀਫੈਸਟੋ 'ਚ ਨਹੀਂ ਆਉਣਗੇ। ਅਸੀਂ ਸਾਂਝਾ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਤੁਰਾਂਗੇ ਜੀ, ਤੇ ਉਹਦੇ 'ਚ ਕਈ ਗੱਲਾਂ ਭੁੱਲਣੀਆਂ ਪੈਂਦੀਆਂ, ਕਈ ਛੱਡਣੀਆਂ ਪੈਂਦੀਆਂ, ਤੇ ਇਸ ਕਰਕੇ ਉਹਦੇ 'ਚ ਬੜੇ ਪਾਰਟੀਆਂ ਦੇ ਦੁਸ਼ਮਣ ਪਾਰਟੀਆਂ ਵੀ ਇੱਕ ਦੂਸਰੇ ਦੇ ਖਿਲਾਫ ਆ ਕੇ ਇਕੱਠੇ ਹੋ ਕੇ ਲੜਦੀਆਂ ਰਹਿੰਦੀਆਂ, ਐਸੀ ਕੋਈ ਗੱਲ ਨਹੀਂ। ਜੀ ਜੀ। ਢੀਂਡਸਾ ਸਾਹਿਬ, ਇੱਕ ਹੋਰ ਹੈ ਕਿ ਜਦੋਂ ਤੁਸੀਂ ਬੀਜੇਪੀ ਨਾਲ ਅਲਾਈਅੰਸ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੀ ਆਪਣੀ ਪਾਰਟੀ ਤੋਂ ਜਿਹੜੇ ਕਾਫੀ ਰਿਜ਼ਾਈਨ ਹੈ ਜਿਹੜੇ ਹੋ ਰਹੇ ਨੇ, ਵੀਰ ਦਵਿੰਦਰ ਸਾਹਿਬ ਵੱਲੋਂ ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ, ਪੀਰ ਮੁਹੰਮਦ ਸਾਹਿਬ ਚਲੇ ਜਾਂਦੇ ਆ, ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਜਿਹੜੀ ਕਿ ਵੱਡੀ ਧਿਰ ਸੀ ਤੁਹਾਡੇ ਨਾਲ ਇੱਕ ਸਾਥੀ ਦੇ ਤੌਰ ਤੇ ਖੜੇ ਸੀ, ਉਹ ਵਾਪਸ ਅਕਾਲੀ ਦਲ ਵੱਲ ਰੁੱਖ ਕਰ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ? ਇੱਕ ਮੈਨੂੰ ਦੱਸੋ ਕਿ ਮੈਂ ਬਹੁਤ ਇੱਜ਼ਤ ਕਰਦਾ, ਬ੍ਰਹਮਪੁਰਾ ਸਾਹਿਬ ਸਾਡੇ ਨਾਲ ਰਹੇ ਨੇ ਜੀ। ਬ੍ਰਹਮਪੁਰਾ ਸਾਹਿਬ ਚਲੇ ਗਏ ਜੀ, ਤੇ ਬ੍ਰਹਮਪੁਰਾ ਸਾਹਿਬ ਨੇ ਜਿੰਨੇ ਪ੍ਰਧਾਨ ਬਣਾਏ ਸੀ ਉਹ ਤਾਂ ਸਾਡੇ ਪਾਰਟੀ ਨਾਲ ਰਹਿ ਗਏ, ਉਹਨਾਂ ਦੇ ਕਿਸੇ ਨਾਲ ਨਹੀਂ ਗਏ ਉਹ ਜੀ। ਉਹ ਇਹ ਕਹਿੰਦੇ ਆ ਵੀ ਜਿਹੜੇ ਅਸੀਂ ਜਿਹਦੇ ਪਿੱਛੇ ਲੜਾਈ ਲੜ ਕੇ ਅਸੀਂ ਬਾਦਲਾਂ ਨਾਲ ਆਏ ਸੀ, ਉਹ ਬਾਦਲਾਂ ਨਾਲ ਮਿਲਣਾ ਮੁਨਾਸਿਬ ਨਹੀਂ ਹੈ ਜੀ। ਤੇ ਜੇ ਉਹਨਾਂ ਨੂੰ ਇਹੀ ਸੀ ਕਿ ਵੀ ਸਾਡੀ ਬੀਜੇਪੀ ਨਾਲ ਨਹੀਂ, ਸਾਨੂੰ ਇਤਰਾਜ਼ ਆ ਵੀ ਬੀਜੇਪੀ ਨਾਲ ਕਿਉਂ ਹੈ, ਤੇ ਉਹਨਾਂ ਦਾ ਇੱਕ ਮਿਊਨਿਸਪਲ ਕਮੇਟੀ 'ਚ ਇੱਥੇ ਕਾਰਪੋਰੇਸ਼ਨ ਜਿੱਤਿਆ ਇੱਕ ਮੈਂਬਰ, ਉਹਨਾਂ ਨੇ ਕਹਿੰਦੇ ਅਸੀਂ ਸਪੋਰਟ ਬੀਜੇਪੀ ਦੀ ਕਰਾਂਗੇ, ਉੱਥੇ ਕਿਉਂ ਨਹੀਂ ਰਿਜ਼ਾਈਨ ਕੀਤਾ ਬ੍ਰਹਮਪੁਰਾ ਸਾਹਿਬ ਨੇ ਜੀ। ਇਸ ਕਰਕੇ ਗੱਲਾਂ ਕਹਿਣ ਦੀਆਂ, ਉਹਨਾਂ ਨਾਲ 2-3 ਬੰਦੇ ਤੋਂ ਬਿਨਾਂ ਹੋਰ ਕੋਈ ਗਿਆ ਨਹੀਂ, ਉਹ ਸਾਡੇ ਨਾਲ ਨੇ ਸਾਰੇ। ਜਾਣ ਤੋਂ ਪਹਿਲਾਂ ਤੁਹਾਡੀ ਕੋਈ ਉਹਨਾਂ ਨਾਲ ਵਾਰਤਾਲਾਪ ਹੋਈ, ਜਾਂ ਤੁਸੀਂ ਜਦੋਂ ਅਲਾਈਅੰਸ ਬਾਰੇ ਗੱਲਬਾਤ ਕਰਨ ਗਏ ਹੋ ਉਸ ਤੋਂ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਗਿਆਨ ਸੀ ਇਸ ਚੀਜ਼ ਬਾਰੇ? ਹਾਂਜੀ ਹਾਂ, ਪੂਰਾ ਗਿਆਨ ਸੀ, ਉਹਨਾਂ ਨੂੰ ਦੱਸਿਆ, ਔਰ ਉਹਨਾਂ ਨੂੰ ਦੱਸਿਆ ਸੀ। ਉਹਨਾਂ ਨੂੰ ਇਹ ਕਿਹਾ ਸੀ ਵੀ ਤੋਂ ਬਿਨਾਂ ਪੁੱਛੇ ਮੈਂ ਕੋਈ ਸਮਝੌਤਾ ਨਹੀਂ, ਉਹ ਤਾਂ ਪਹਿਲਾਂ ਚਲੇ ਗਏ, ਸਮਝੌਤਾ ਤਾਂ ਹੁਣ ਹੋਇਆ ਜੀ ਜੀ ਸਾਡਾ ਜੀ। ਅਜੇ ਗੱਲਬਾਤ ਚੱਲ ਰਹੀ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਸਾਡੀ ਗੱਲਬਾਤ ਚੱਲ ਰਹੀ ਹੈ, ਇਹ ਵੀ ਪਤਾ ਸੀ ਵੀ ਮੈਨੂੰ ਉਹਨਾਂ ਨੇ ਆਥੋਰਾਈਜ਼ ਕੀਤਾ ਵੀ ਮੈਂ ਜਾ ਕੇ ਗੱਲਬਾਤ ਕਰਾਂ। ਕਾਰਨ ਕੀ ਮੰਨਦੇ ਹੋ ਉਹਨਾਂ ਦਾ ਜਾਣ ਦਾ? ਕਾਰਨ ਅਲਾਈਅੰਸ ਹੀ ਹੈ, ਅਲਾਈਅੰਸ ਤੋਂ ਪਹਿਲਾਂ ਚਲੇ ਜਾਂਦੇ ਆ? ਬਹੁਤ ਕੁਝ ਗੱਲਾਂ ਅੰਦਰਲੀਆਂ ਹੁੰਦੀਆਂ ਨੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਤੇ ਕਿਉਂਕਿ ਜੇ ਕਮੈਂਟ ਕਰਾਂਗੇ ਕੱਲ ਨੂੰ ਚੰਗਾ ਨਹੀਂ ਲੱਗਦਾ ਕਿਸੇ ਬਾਰੇ ਕਰਨਾ ਜੀ। ਉਹਨਾਂ ਨੂੰ ਵੈਲਕਮ ਕਰਦੇ ਅਸੀਂ, ਚਲੋ ਉਹਨਾਂ ਚਲੇ ਗਏ। ਵੀਰ ਦਵਿੰਦਰ ਨੂੰ ਅਸੀਂ ਪਹਿਲੇ ਨੋਟਿਸ ਦਿੱਤਾ ਹੋਇਆ ਸੀ ਜੀ, ਕਿ ਉਹਨਾਂ ਨੇ ਪਹਿਲੇ ਬਿਆਨ ਦਿੱਤਾ ਸੀ, ਕਿਉਂਕਿ ਉਹ ਚੰਨੀ ਦੇ ਬਹੁਤ ਨੇੜੇ ਨੇ ਉਹਨਾਂ ਦਾ, ਜਦੋਂ ਚੀਫ ਮਿਨਿਸਟਰ ਬਣ ਗਏ ਸੀ ਜੀ, ਉਦੋਂ ਤੋਂ ਹੀ ਉਹ ਉਧਰ ਧਿਆਨ ਸੀ ਉਹਨਾਂ ਦਾ। ਹੁਣ ਪੰਜਾਬ ਦੇ ਬਾਰੇ ਤੁਹਾਡੇ ਕੀ ਪਲਾਨ ਨੇ, ਕੀ ਖੁਆਬ ਨੇ ਪੰਜਾਬ ਦੇ ਬਾਰੇ? ਕਿਉਂਕਿ ਤੁਸੀਂ ਲੰਬਾ ਸਮਾਂ ਲੋਕ ਸਭਾ 'ਚ ਵੀ ਰਹੇ ਹੋ, ਜ਼ਿਆਦਾ ਉੱਧਰ ਕੰਮ ਕੀਤਾ, ਫਿਰ ਰਾਜ ਸਭਾ ਮੈਂਬਰ ਦੇ ਤੌਰ 'ਤੇ ਵੀ ਤੁਸੀਂ ਵਿਚਰੇ ਹੋ। ਹੁਣ ਅਗਰ ਤੁਹਾਡੇ ਅਲਾਈਅੰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਲੋਕਾਂ ਨਾਲ ਕਿੱਦਾਂ ਦੇ ਵਾਅਦੇ ਹੋਣਗੇ ਤੁਹਾਡੇ, ਕਿੱਦਾਂ ਦੇ ਤੁਹਾਡੇ ਪ੍ਰੋਮਿਸਿਸ ਹੋਣਗੇ ਜਿਹੜੇ ਤੁਸੀਂ ਪੰਜਾਬ ਨਾਲ ਕਰਨਾ? ਅਸੀਂ ਜਿਵੇਂ ਕਿਹਾ ਵੀ ਮੈਨੀਫੈਸਟੋ ਕਮੇਟੀ ਅਸੀਂ ਤਿੰਨੇ ਬੈਠ ਕੇ ਬਣਾਵਾਂਗੇ ਜੀ। ਨੰਬਰ 2 ਹੈ ਸਾਡੀ ਇਸ਼ੂ ਹੋ ਗਿਆ ਕਿ ਪਹਿਲਾਂ ਪੰਥਕ ਮੰਗਾਂ ਸਾਡੀਆਂ ਰੱਖੀਆਂ ਨੇ, ਉਹਨਾਂ ਨੂੰ ਦਿੱਤੇ ਨਹੀਂ ਲਿਖ ਕੇ ਸੀ ਜੀ। ਉਹਦੇ 'ਚ ਹੈ ਕਿ ਪੰਥ ਦਾ ਭਲਾ ਹੋਵੇ, ਪੰਜਾਬ ਦਾ ਜਿਹੜਾ ਬਾਦਲਾਂ ਨੇ ਛੱਡਿਆ ਹੋਇਆ ਜੀ, ਉਹ ਦੁਬਾਰਾ ਅਸੀਂ ਇਹ ਕਰਾਈਏ, ਜਿਸ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ। ਦੂਜਾ ਸਾਡੇ ਲਈ ਪੰਜਾਬ ਜੀ। ਇਹ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਸਮਝੌਤਾ ਉਹਨਾਂ ਨਾਲ ਕੀਤਾ ਜੀ। ਉਹਦੇ ਲਈ ਇਹ ਬਿਲਕੁਲ ਤੁਸੀਂ ਜਿਵੇਂ ਕਿਹਾ, ਕਈ ਗੱਲਾਂ ਨੇ ਜਿਹੜੀਆਂ ਸਾਨੂੰ ਮੁਨਾਸਿਬ ਨਹੀਂ, ਅਸੀਂ ਕਹਿੰਦੇ ਵੀ ਪੰਜਾਬ ਨੂੰ ਉਹਨਾਂ ਨੂੰ, ਚਾਹੇ RSS ਕਹਿੰਦੀ ਹੈ, ਚਾਹੇ BJP ਦਾ ਵੀ ਕੋਈ ਨਾ ਕੋਈ ਲੀਡਰ ਕਹਿੰਦਾ ਜੀ ਕਿ ਜੇ ਸਿੱਖ ਦਾ ਸਾਂਝ, ਅਸੀਂ ਕੋਈ ਕੌਮ ਹੈ, ਅਸੀਂ ਕਿਹਾ ਵੀ ਸਿੱਖ ਵੱਖਰੀ ਕੌਮ ਹੈ ਜੀ। ਉਹਦੇ ਲਈ ਉਹਨਾਂ ਨੇ ਕਿਹਾ ਵੀ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਿੱਖ ਵੱਖਰੀ ਕੌਮ ਹੈ, ਅਸੀਂ ਮੰਨਣ ਤਿਆਰ ਹਾਂ। ਕੋਈ ਛੋਟਾ ਮੋਟਾ ਵਰਕਰ ਕੋਈ ਕਹਿ ਦਿੰਦਾ ਹੋਣਾ, ਤੇ ਉਹਨਾਂ ਨੇ ਕੀਤਾ, ਇਹ ਉਹ ਵੀ ਕਹਿ ਦੇਣਗੇ
RSS ਵਾਲੇ ਵੀ ਕਹਿ ਦੇਣਗੇ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ। ਇਸ ਕਰਕੇ ਬੜੀਆਂ ਗੱਲਾਂ ਜਿਹਨੂੰ ਤੇ ਸਿੱਖਾਂ ਨੂੰ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ, ਜਿਹਨੂੰ ਕਹਿ ਲਈਏ ਵੀ ਰੜਕ ਮੰਨਦੇ ਨੇ ਜੀ, ਉਹ ਅਸੀਂ ਦੂਰ ਕਰਾਉਣੀ ਹੈ। ਪਹਿਲਾਂ ਹਿੰਦੂ ਸਿੱਖ ਏਕਤਾ ਜਿਹੜੀ ਪੰਜਾਬ ਦੇ ਵਿੱਚ ਕਾਇਮ ਕਰਨਾ ਤੁਹਾਡਾ ਟੀਚਾ ਹੋਏਗਾ। ਹਾਂ, ਟੀਚਾ ਸਾਡਾ ਇਹ ਹੋਏਗਾ। ਸੋ ਇੱਕ ਹੋਰ ਆਪਣਾ ਢੀਂਡਸਾ ਸਾਹਿਬ ਜਿਹੜਾ ਇਕੱਲਾ ਹਿੰਦੂ ਸਿੱਖ ਨਹੀਂ, ਅਸੀਂ ਤਾਂ ਚਾਹਾਂਗੇ ਕਿ ਮੁਸਲਮਾਨ ਹੋਣ, ਈਸਾਈ ਹੋਣ, ਸਾਰੇ ਜਿੰਨੇ ਪੰਜਾਬੀ ਨੇ, ਚਾਹੇ ਦਲਿਤ ਭਰਾ ਨੇ, ਕੋਈ ਹੋਰ ਨੇ ਜੀ, OBC ਹੈ, ਅਸੀਂ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਇਕੱਠੇ ਤੋਰਨਾ ਚਾਹੁੰਦੇ। ਢੀਂਡਸਾ ਸਾਹਿਬ ਇੱਕ ਜਿਹੜੀ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਮੁਫਤ ਦੀ ਖੇਡ ਖੇਡੀ ਜਾ ਰਹੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਕਿ ਅਸੀਂ ਆਹ ਮੁਫਤ ਦੇਵਾਂਗੇ, ਅਸੀਂ ਆਹ ਮੁਫਤ ਦੇਵਾਂਗੇ। ਪੰਜਾਬ ਦੇ ਅਸਲ ਮੁੱਦਿਆਂ ਤੇ ਰਾਜਨੀਤੀ ਨਹੀਂ ਹੋ ਰਹੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੀ ਧਰਤੀ ਦੀ ਗੱਲ ਨਹੀਂ ਹੋ ਰਹੀ ਹੈ, এনवायरमेंट ਦੀ ਗੱਲ ਨਹੀਂ ਹੋ ਰਹੀ ਹੈ, ਸਟਰਕਚਰ ਦੀ ਗੱਲ ਨਹੀਂ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤੀ ਦਾ ਜਿਹੜਾ ਇਹ ਪੱਖ ਹੈ ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਿਲਕੁਲ ਹੀ ਨਜਾਇਜ਼ ਹੈ। ਨਜਾਇਜ਼ ਇਸ ਕਰਕੇ ਮੈਂ ਕਹਿਣਾ ਕਿ ਇੱਕ ਤਾਂ ਮੈਂ ਪਹਿਲੇ ਦਿਨ ਤੋਂ, ਮੈਂ ਵੀ, ਮੇਰੀ ਪਾਰਟੀ ਵੀ ਇਸ ਗੱਲ ਦੀ ਹਮਾਇਤੀ ਹੈ ਕਿ ਇਹਨੂੰ ਜਿਹੜਾ ਹੈਗਾ ਮੈਨੀਫੈਸਟੋ ਹੈ ਜਿਹੜਾ, ਉਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਜੀ। ਜਿਹੜੀ ਪਾਰਟੀ ਆਪਦਾ ਮੈਨੀਫੈਸਟੋ ਲਾਗੂ ਨਾ ਕਰੇ, ਸਰਕਾਰ ਬਣ ਜੇ ਲੇਕਿਨ ਉਹ ਲਾਗੂ ਨਾ ਕਰੇ ਤੇ ਉਹ ਡਿਸਕੁਆਲੀਫਾਈ ਹੋਣੀ ਚਾਹੀਦੀ, ਮੁੜ ਕੇ ਉਸ ਪਾਰਟੀ ਇਲੈਕਸ਼ਨ ਨਹੀਂ ਲੜ ਸਕਦੀ ਜੀ। ਇਹ ਨਹੀਂ ਜਿੰਨਾ ਚਿਰ ਹੁੰਦਾ ਤੇ ਲੋਕ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਭਰਵਾਉਣ ਦੀ। ਮੈਨੂੰ ਦੱਸੋ, ਮੈਂ ਕਿਸੇ ਪਾਰਟੀ ਵਾਲੇ ਕੋਲ ਕਹਿਣਾ, ਜਿਹਦਾ ਕੇਜਰੀਵਾਲ ਸਾਹਿਬ ਕਹਿੰਦੇ ਜੀ ਮੈਂ 1000 ਉਹ ਆਪਣੇ ਪਹਿਲਾਂ ਦੱਸਣ ਤਾਂ ਸਹੀ ਵੀ ਉਹਦਾ ਥਰਡ ਪਲੱਸ ਸਟੇਟ, ਇਹ ਤਾਂ 3 ਲੱਖ ਕਰੋੜ ਤੋਂ ਉੱਪਰ ਮੁੱਕ ਜਾ। ਇਹ ਤੇ ਤਾਂ ਜੀ ਇਹ ਕਿਸੇ ਨੇ ਨਹੀਂ ਦੱਸਿਆ ਵੀ ਪੈਸੇ ਹੁਣ ਚੰਨੀ ਸਾਹਿਬ ਵੀ ਰੋਜ਼ ਅਨਾਉਂਸ ਕਰੀ ਜਾਂਦੇ ਨੇ, ਲੇਕਿਨ ਇਹ ਨਹੀਂ ਦੱਸਦੇ ਵੀ ਪੈਸਾ ਕਿੱਥੋਂ, ਕਿਉਂਕਿ ਇਹ ਹੁੰਦਾ ਕਿ ਹੁਣ ਲੱਗ ਜਾਣਾ ਕੋਡ, ਆਪਾਂ ਜਿੰਨੇ ਕਹਿ ਸਕਦੇ ਹੁਣ 5 ਤੋਂ ਵੱਧ ਉੱਪਰ ਦੀ ਕਹਿ ਦਿਓ। ਸੁਖਬੀਰ ਨੂੰ ਪੁੱਛ ਲਓ ਵੀ ਤੂੰ ਆਪਣੇ ਵੇਲੇ ਕਿਉਂ ਨਹੀਂ ਕੀਤਾ ਵੀ 10 ਸਾਲ ਰਾਜ ਸਾਡਾ ਰਿਹਾ ਹੈ, ਅਸੀਂ ਕਿਉਂ ਨਹੀਂ ਕਰ ਸਕੇ, ਤੇ ਜਿਹੜੇ ਅੱਜ ਵਾਅਦੇ ਕਰਦੇ। ਇਸ ਕਰਕੇ ਗੱਲਾਂ ਗਲਤ ਨੇ ਲੋਕਾਂ, ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਪੁਰਾਣੀਆਂ ਗੱਲਾਂ ਨਹੀਂ ਰਹੀਆਂ ਜੀ, ਬਹੁਤ ਸਿਆਣੇ ਹੋ ਗਏ, ਹਰ ਚੀਜ਼ ਨੂੰ ਸਮਝਦੇ ਨੇ, ਭਰਮਾਉਣ ਦਾ ਯਤਨ ਕੀਤਾ ਜਾ ਰਿਹਾ। ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਤੁਹਾਡਾ ਮੁੱਖ ਮੁਕਾਬਲਾ ਹੋਏਗਾ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ? ਇਸ ਵਕਤ ਕਿਸੇ ਦਾ ਕੋਈ ਅਪਰ ਹੈਂਡ ਨਜ਼ਰ ਨਹੀਂ। ਪਹਿਲਾਂ ਤਾਂ ਇਹ ਹੈ ਕਿ ਕਿਸਾਨਾਂ ਦੀ ਕਿਸ ਪਾਸੇ ਨੂੰ ਤੁਰਦੇ ਨੇ ਜੀ, ਸਮਝੌਤਾ ਕਰਦੇ ਨੇ ਕਿ ਨਹੀਂ ਕਰਦੇ ਜੀ। ਕਿਸਾਨ ਆਪਦੀ ਜਥੇਬੰਦੀ ਇਕੱਲੀ ਬਣਾ ਕੇ ਜਿਹੜੀ ਬਣਾਈ ਆ ਉਹਨਾਂ ਨੇ, ਕਿਸੇ ਨਾਲ ਮਿਲ ਕੇ ਲੜਨਗੇ। ਇਹ ਹਾਲੇ ਜਿਹੜਾ ਕਲੀਅਰ ਨਹੀਂ ਹੁੰਦਾ ਜੀ, ਸਾਰਾ ਕੁਝ ਸਾਹਮਣੇ ਕਲੀਅਰ ਨਹੀਂ ਆਉਂਦਾ ਨਹੀਂ। ਲੇਕਿਨ ਮੈਂ ਇਹ ਜ਼ਰੂਰ ਕਹਿ ਸਕਦਾ ਵੀ ਅਸੀਂ ਜਿਹੜੀ ਤਿੰਨੇ ਪਾਰਟੀ ਇਕੱਠੇ ਹੋਏ ਆ, ਸਾਡਾ ਮਕਸਦ ਹੈ ਕਿ ਤਿੰਨਾਂ ਨੇ ਪਾਰਟੀ ਦਾ ਸਰਕਾਰ ਬਣਾਉਣੀ। ਢੀਂਡਸਾ ਸਾਹਿਬ, ਤੁਸੀਂ ਪੰਥਕ ਪਾਰਟੀ ਨਾਲ ਰਹੇ ਹੋ, ਅਕਾਲੀ ਦਲ ਇੱਕ ਪੰਥਕ ਪਾਰਟੀ ਸੀ, 100 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਨਾਲ ਹੋਇਆ, ਬਹੁਤ ਮੋਰਚੇ ਲੜੇ ਗਏ, ਉਦੋਂ ਬਾਅਦ ਤੁਸੀਂ ਵੱਖ ਹੋ ਕੇ ਸਿਧਾਂਤਾਂ ਦੀ ਗੱਲ ਕੀਤੀ। ਤੁਹਾਨੂੰ ਨਹੀਂ ਲੱਗਦਾ ਕਿ BJP ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ ਅਸੀਂ ਤਿਆਰ ਸੀਗੇ, ਪਰ ਕਿਸਾਨਾਂ ਨੇ ਕਿਹਾ ਅਸੀਂ ਕਿਸੇ ਪਾਰਟੀ ਨਾਲ ਲੜਨਾ ਹੀ ਨਹੀਂ। ਤੇ ਹੁਣ ਵੀ ਸਮਝੌਤੇ ਨਹੀਂ ਗਾ, ਚਰਚਾਵਾਂ ਤਾਂ ਚੱਲ ਰਹੀਆਂ ਨਾ, ਆਮ ਆਦਮੀ ਪਾਰਟੀ ਨਾਲ ਚਰਚਾ ਚੱਲ ਰਹੀ ਹੈ, ਪਰ ਉਹਨਾਂ ਨੇ ਨਹੀਂ, ਸਾਡੇ ਨਾਲ ਨਹੀਂ ਕੀਤੀ। ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਉਹਨਾਂ ਦੇ ਵੀ 2 ਫਾੜ ਹੋ ਗਏ। ਅੱਧੇ ਕਹਿੰਦੇ ਨਹੀਂ ਲੜਨੀ, ਅੱਧੇ ਕਹਿੰਦੇ ਲੜਨੀ ਹੈ ਜੀ। ਅਜੇ ਕਲੀਅਰ ਕੁਝ ਵੀ ਨਹੀਂ ਹੋ ਰਿਹਾ। ਇਸ ਵਾਰ ਦੀ ਸਿਚੁਏਸ਼ਨ ਕਿੱਦਾਂ ਦੀ ਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀ ਬਹੁਤ ਮਤਲਬ ਸਮਝ ਤੋਂ ਬਾਹਰ ਦੀ ਸਥਿਤੀ? ਅੱਜ ਹਾਲਾਤ ਹੰਗ ਪਾਰਲੀ ਅਸੈਂਬਲੀ ਦੇ ਆ ਰਹੇ ਨੇ, ਅੱਜ ਦੀ ਹਾਲਤ ਜੀ। ਲੇਕਿਨ ਅਸੀਂ ਜਿਹੜਾ ਮਨ ਬਣਾਇਆ, ਅਸੀਂ ਆਇਆ ਕਿ ਤਿੰਨੇ ਇਕੱਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀ ਬਣ ਜਾਵੇ। ਬਾਕੀ ਹੁਣ ਵਾਹਿਗੁਰੂ ਦੇ ਹੱਥ ਹੈ, ਪਰਮਾਤਮਾ ਦੇ ਹੱਥ। ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਲੋਕਾਂ ਨੂੰ ਕਾਂਗ ਵੀ ਦੇਖੋ, ਤੁਸੀਂ ਦੇਖੋ ਹਰ ਪਾਰਟੀ ਦੇ, ਹਰ ਲੀਡਰ ਦੇ ਪੁਰਾਣੇ ਇਤਿਹਾਸ ਨੂੰ ਪੜ੍ਹੋ ਜੀ। ਪੁਰਾਣੇ ਇਤਿਹਾਸ ਵਿੱਚ ਕੀ ਕੀਤਾ ਉਹਨਾਂ ਨੇ, ਉਹਦੇ ਮੁਤਾਬਕ ਓਨੈਸਟ ਲੋਕ ਉਹੀ ਲੋਕ ਨੇ ਜਿਨ੍ਹਾਂ ਨੇ ਉਹੀ ਪੈਸਾ ਜਿਹੜਾ ਰੇਤੇ 'ਚ ਬਣਾਇਆ, ਜਿਹੜਾ ਠੇਕਿਆਂ 'ਚ ਬਣਾਇਆ, ਜਿਹੜਾ ਚਿੱਟੇ 'ਚ ਬਣਾਇਆ, ਚਾਹੇ ਕੋਈ ਵੀ ਪਾਰਟੀ ਹੈ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ, ਪੈਸਾ ਲੋਕਾਂ ਦੇ ਜ਼ਮੀਰ ਖਰੀਦਣ ਲਈ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਗੱਲਾਂ ਤੋਂ ਬਚੋ ਜੀ। ਔਰ
ਇਮਾਨਦਾਰ ਤੇ ਸੱਚੇ ਠੀਕ ਬੰਦੇ ਨੇ ਜਿਹੜੇ ਉਹਨਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਹਾਡੇ ਕੀ ਮੁੱਖ ਵਿਰੋਧੀ ਦੇ ਤੌਰ ਤੇ ਤੁਹਾਡੇ ਨਾਲ ਸਾਹਮਣੇ ਹੋਣਗੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਾਡਾ ਬਹੁਤ ਨੇੜਤਾ ਹੀ ਹੈ, ਪਰ ਬਾਦਲ ਦਾ ਹੁਣ ਆਪ ਕੋਈ ਨਹੀਂ ਚੱਲਦੀ, ਉਹਦੀ ਪੈ ਗਿਆ ਸਾਰਾ ਪਰਿਵਾਰ, ਤੇ ਉਹ ਪਰਿਵਾਰਕ ਪਾਰਟੀ ਬਣ ਕੇ ਰਹਿ ਗਈ। ਉਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਸ਼੍ਰੋਮਣੀ ਅਕਾਲੀ ਹੈ ਉਹਦੇ ਪ੍ਰਧਾਨ ਨੇ, ਉਹ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ, ਲਖਬੀਰ ਸਿੰਘ ਅਕਾਲੀ ਦਲ ਦੇ ਪ੍ਰਧਾਨ। ਮੁੱਖ ਮੰਤਰੀ ਬਣਨ ਦੇ ਦਾਅਵੇ ਤਾਂ ਅਕਾਲੀ ਦਲ ਵੱਲੋਂ ਵੀ ਕੀਤੇ ਜਾ ਰਹੇ, ਸਰਕਾਰ ਬਣਾਉਣ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ। ਸਰਕਾਰ ਦਾ ਹਰੇਕ ਹੀ ਬਣਾਉਣ ਨੂੰ ਮਨਸ਼ਾ ਨਾਲ ਤਾਂ ਜਿਹੜਾ ਇਲੈਕਸ਼ਨ ਲੜ ਜੇ ਕਰੋ ਉਹਨੂੰ 5 ਵੋਟਾਂ ਵੀ ਨਾ ਪੈਂਦੀਆਂ, ਉਹ ਕਹਿੰਦਾ ਮੈਂ ਤਾਂ ਐਮਐਲਏ ਬਣ ਜਾਊਗਾ ਜੀ। ਇਹ ਤਾਂ ਲੋਕਾਂ ਤੇ ਹੈ, ਲੋਕਾਂ 'ਚ ਕਾਰਪੋਰੇਟ ਲੋਕਾਂ 'ਚ ਬਚਦਾ। ਡੈਮੋਕ੍ਰੈਟਿਕ ਸਿਸਟਮ ਪਿਆ ਦੂਜਾ ਲੋਕਾਂ ਦੀ ਕੀ ਇੱਛਾ, ਕੀ ਚਾਹੁੰਦੇ, ਕਿਸ ਤਰ੍ਹਾਂ ਹੋਊਗਾ। ਇੱਕ ਖਬਰ ਸੀ ਜੀ, ਖਬਰ ਅਨੁਸਾਰ ਜਿਹੜੇ ਅਕਾਲੀ ਦਲ ਦੇ ਨਾਲੋਂ ਤੁਹਾਡੇ ਪ੍ਰਭਾਵ ਹੇਠੋਂ ਅਕਾਲੀ ਦਲ ਤੋਂ ਹੋਇਆ, ਇਹਦੇ ਵਿੱਚ ਕਿੰਨੀ ਸੱਚਾਈ ਹੈ? ਨਹੀਂ, ਮੇਰੀ ਗੱਲ ਸੁਣੋ, ਉਹਨੇ ਇੱਕ ਵਕਤ ਸੀਗਾ ਜਦੋਂ ਇਲੈਕਸ਼ਨ ਲੜਿਆ ਪਾਰਲੀਮੈਂਟ, ਅਸੀਂ ਵੀ ਤੂੰ ਨਾ ਲੜ, ਉਦੋਂ ਮੈਂ ਵੀ ਨਹੀਂ ਛੱਡੀ ਸੀ ਜੀ, ਮੈਂ ਉਹਨੂੰ ਕਿਹਾ ਸੀ ਵੀ ਤੂੰ ਇਲੈਕਸ਼ਨ ਨਹੀਂ, ਤੂੰ ਇਲੈਕਸ਼ਨ ਨਾ ਲੜ। ਉਹ ਕਹਿਣ ਲੱਗੇ ਮੇਰੇ ਪਾਰਟੀ ਬਹੁਤ ਜ਼ਰੂਰੀ, ਮੈਂ ਨਹੀਂ ਆਉਣਾ, ਮੈਂ ਉਹਦੀ ਇਲੈਕਸ਼ਨ ਜੋ ਹਰਿਆ ਹੁਣ ਪੂਰਾ ਇਹ ਸਭ। ਹੁਣ ਉਹ 6 ਕਮੇਟੀ ਦਾ ਮੈਂਬਰ ਵੀ ਆ, ਉਹ ਹਾਲੇ ਤੱਕ ਵੀ ਮੀਡੀਆ ਸਾਹਮਣੇ ਨਹੀਂ ਆ ਰਹੇ ਹੋ। ਪਰਮਿੰਦਰ ਸਿੰਘ ਢੀਂਡਸਾ ਜਿਸ ਤਰੀਕੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ, ਲਗਾਤਾਰ ਤੁਹਾਡੇ ਬਿਆਨ ਮੁਤਾਫਿਕ ਹੋ ਰਹੇ ਹੋ, ਢੀਂਡਸਾ ਸਾਹਿਬ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੇ। ਨਹੀਂ, ਉਹਨੇ ਬੜੀ ਨਹੀਂ ਜੀ, ਉਹ ਟੀਵੀ ਤੇ ਵੀ ਆਉਂਦਾ ਰਿਹਾ, ਉਹ ਅਖਬਾਰਾਂ ਨੂੰ ਵੀ ਬਿਆਨ ਦਿੰਦਾ ਰਿਹਾ, ਉਹਦੇ ਕੋਈ ਐਸੀ ਗੱਲ ਨਹੀਂ, 1% ਵੀ ਕੋਈ ਚਾਂਸ ਨਹੀਂ ਡਿਫਰੈਂਸ ਹੋਵੇ। ਲਾਸਟ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜ਼ਰੂਰ। ਦੇਖੋ, ਮੈਸੇਜ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰੇਕ ਬੰਦੇ ਦਾ, ਹਰੇਕ ਪਾਰਟੀ ਦਾ ਇਹ ਜ਼ਰੂਰ ਦੇਖੋ ਵੀ ਕੀ ਤੁਹਾਡੇ ਉਹਦਾ ਪੁਰਾਣਾ ਕਰੈਕਟਰ ਕੀ ਸੀ, ਉਹ ਪਾਰਟੀ ਦਾ ਕੀ ਦੇਣ ਸੀ ਜੀ, ਜਾਂ ਉਸ ਬੰਦਿਆਂ ਦਾ ਕੀ ਦੇਣਾ ਉਹਨੂੰ ਲੀਡ ਕਰ ਰਿਹਾ, ਉਹਨੂੰ ਦੇਖ ਕੇ ਵੋਟ ਪਾਓ। ਇਹੀ ਮੇਰੀ ਹੈਗਾ। ਮੈਂ ਨਹੀਂ ਚਾਹੁੰਦਾ ਕਿ ਆਪਦੇ ਵੋਟ ਨੂੰ ਖਰਾਬ ਕਰੋ। ਉਹਨਾਂ ਨੂੰ ਇਮਾਨਦਾਰ ਲੋਕਾਂ ਨੂੰ, ਚੰਗੇ ਲੋਕਾਂ ਨੂੰ, ਜਿਹੜੇ ਦੂਰ ਰਹਿਣ, ਜਿਹੜੇ ਰੇਤੇ ਤੋਂ ਦੂਰ ਰਹਿਣ, ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹਿਣ, ਜਿਹੜੇ ਕਰਪਸ਼ਨ ਤੋਂ ਦੂਰ ਰਹਿਣ, ਉਹਨਾਂ ਨੂੰ ਪਛਾੜੋ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਸੋ ਇਹ ਸਨ ਸਰਦਾਰ ਸੁਖਦੀਪ ਸਿੰਘ ਜੀ ਢੀਂਡਸਾ, ਜਿਹੜੇ ਕਿ ਅਕਾਲੀ ਦਲ ਸੰਯੁਕਤ ਤੇ ਨਾਲ ਬੀਜੇਪੀ ਐਂਡ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਨਾਲ ਇਹਨਾਂ ਦਾ ਅਲਾਈਅੰਸ ਹੋਇਆ। ਇਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਰਕਾਰ ਬਣੇਗੀ, ਪਰ ਹਾਲਾਤ ਜਿਹੜੇ ਇਸ ਟਾਈਮ ਨੇ ਉਹ ਵੀ ਇਹਨਾਂ ਵੱਲੋਂ ਮੰਨਿਆ ਗਿਆ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਹਜੇ ਕਿਸੇ ਪਾਰਟੀ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੋਏਗਾ। ਪਰ ਆਮ ਜਿਹੜਾ ਅਧਿਕਾਰ ਹੈ ਉਹ ਆਮ ਲੋਕਾਂ ਦੇ ਹੱਥ 'ਚ ਹੈ। ਲੋਕਤੰਤਰਿਕ ਅਧਿਕਾਰ, ਵੋਟ ਦਾ ਅਧਿਕਾਰ ਹੈ, ਉਹਨਾਂ ਲੋਕਾਂ ਦੇ ਕੋਲ ਹੈ। ਲੋਕ ਇਸ ਪਾਰਟੀ ਬਾਰੇ, ਇਸ ਅਲਾਇੰਸ ਬਾਰੇ ਕੀ ਸੋਚਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਦਾਅਵੇ ਹਰ ਇੱਕ ਪਾਰਟੀ ਵੱਲੋਂ ਕੀਤੇ ਜਾ ਰਹੇ ਹੈ, ਹਰ ਇੱਕ ਅਕਾਲੀ ਲੀਡਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਜੁੜੇ ਰਹੋ ਇੰਡੋ ਆਸਟ੍ਰੇਲੀਆ ਨਾਲ। ਧੰਨਵਾਦ। ਤੁਸੀਂ ਪੰਥ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ। ਜਦੋਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ, ਆਰਐਸਐਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਪੰਜਾਬ ਦੇ ਬਾਬਤ ਜਿਹੜੇ ਕਾਨੂੰਨ ਪਾਸ ਹੋਏ ਉਹ ਵੀ ਬੀਜੇਪੀ ਵੱਲੋਂ ਕੀਤੇ ਗਏ ਤੇ ਉਹਦਾ ਲਗਾਤਾਰ ਵਿਰੋਧ ਹੋਇਆ ਸੀ। ਫਿਰ ਇਕੱਲਾ ਬੀਜੇਪੀ ਨਾਲ ਸਮਝੌਤਾ ਕਰਨ ਦੇ ਪਿੱਛੇ ਕਾਰਨ ਹੋ? ਨਹੀਂ, ਮੈਨੂੰ ਇੱਕ ਦੱਸੋ, ਦੋ ਹੀ ਪਾਰਟੀਆਂ, ਨੈਸ਼ਨਲ ਪਾਰਟੀ ਜਾਂ ਕਾਂਗਰਸ ਹੈ ਜੀ ਜਾਂ ਬੀਜੇਪੀ ਹੈ ਜੀ। ਕਾਂਗਰਸ ਤੋਂ ਜਿੱਡੀ ਦੁਸ਼ਮਣ ਤਾਂ ਕੋਈ ਹੋ ਨਹੀਂ ਸਕਦੀ। ਜੋ ਕੁਝ ਕਾਂਗਰਸ ਨੇ ਕੀਤਾ ਹੈ ਜੀ, ਉਹਦੇ ਇਹਨਾਂ ਦਾ ਕੀਤਾ ਨਹੀਂ ਜਾ ਸਕਦਾ। ਦੂਜਾ ਇਹ ਹੈ ਕਿ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਨੇ, ਪੰਜਾਬ ਦਾ ਮਾਹੌਲ ਵੀ ਠੀਕ ਰਹਿੰਦਾ। ਤੁਸੀਂ ਪੰਥਕ ਮਸਲਿਆਂ ਦੀ ਗੱਲ ਕੀਤੀ ਹੈ ਕਿ ਬੀਜੇਪੀ ਸਾਹਮਣੇ ਪੰਥਕ ਮਸਲੇ ਰੱਖਿਆ, ਪੰਜਾਬ ਦੇ ਮਸਲੇ ਰੱਖਿਆ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ
ਕਿਹੜੇ ਮਸਲੇ ਨੇ ਜਿਹੜੇ ਤੁਸੀਂ ਬੀਜੇਪੀ ਦੇ ਸਾਹਮਣੇ ਪ੍ਰੈਜ਼ੈਂਟ ਕੀਤੇ ਆ? ਦੇਖੋ ਅੱਜ ਸਾਰੇ ਤਾਂ ਨਹੀਂ ਕਹੇ ਜਾ ਸਕਦੇ, ਦੱਸੇ ਜਾ ਸਕਦੇ। ਜਿਹੜੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜੀ ਸਰਕਾਰ ਪ੍ਰਤੀ, ਬੀਜੇਪੀ ਦੀ ਸਰਕਾਰ ਪ੍ਰਤੀ ਜਿਹੜੀ ਘਿਰਣਾ ਇੱਕ ਬਣ ਗਈ ਸੀ, ਲਗਾਤਾਰ ਥਾਂ ਥਾਂ ਤੇ ਵਿਰੋਧ ਹੋ ਰਿਹਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਵਿਰੋਧ ਦਾ ਜਿਹੜਾ ਸਾਹਮਣਾ, ਇਸ ਤਰ੍ਹਾਂ ਦੇ ਵਿਰੋਧ ਦਾ ਤੁਹਾਡੀ ਪਾਰਟੀ ਨੂੰ ਵੀ ਕਰਨਾ ਪੈ ਸਕਦਾ, ਤੁਹਾਨੂੰ ਵੀ ਕਰਨਾ ਪੈ ਸਕਦਾ? ਨਹੀਂ, ਸਾਡਾ ਕਿਉਂ, ਅਸੀਂ ਤਾਂ ਪੂਰੀ ਡਟ ਕੇ ਮਦਦ ਕੀਤੀ ਜੀ। ਵਾਪਸ ਤਾਂ ਲੈ ਹੀ ਲਏ ਨਾ। ਇਹ ਠੀਕ ਹੈ ਵੀ ਗੁੱਸਾ ਕਿਸਾਨਾਂ ਦਾ ਹੋ ਸਕਦਾ ਹੈ, ਤੇ ਲੇਕਿਨ ਕਿਸਾਨ ਤਾਂ ਆਪ ਹੁਣ ਇਲੈਕਸ਼ਨ ਨਾਲ ਲੱਗੇ। ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਨਾਲੋਂ ਅਗਰ ਤੁਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਆਮ ਘਰਾਂ ਦੇ ਜਿਹੜੇ ਹਲ ਵਾਹੁਣ ਵਾਲੇ ਲੋਕ ਆ, ਉਹਨਾਂ ਦੀ ਪਾਰਟੀ ਨਾਲ ਸਮਝੌਤਾ ਕਰਕੇ ਫਾਇਦੇ 'ਚ ਜ਼ਿਆਦਾ ਰਹਿਣਾ? ਨਹੀਂ, ਅਸੀਂ ਤਾਂ ਕਿਸਾਨਾਂ ਨਾਲ ਸਭ ਤੋਂ ਪਹਿਲਾਂ